22 साल दी लड़की टाटा वर्गी कंपनी उसनु हायर करन ते मजबूर हो जांदी है। ओना दी वजह से पायलट बनी। उन्होंने उन्होंने की देखा की थोड़े विच शायद जोश कुछ करन दा एबिलिटी। मैं बचपन तो ही मेरा सपना सीगा कि मैं पायलट बनना है, मैं एयरफोर्स से जाना है। ते कितना दिमाग दे विच आया कि पूरे अपना जो भारत का मैप है उसके उत्ते एक वी बनाना। वी का जो मेन मोटिव है वो है WE। W मतलब वुमेन, ते E मतलब एम्पावरमेंट, वुमेन एम्पावरमेंट। यही एक पायलट बनाता है, यही सब एक्सपीरियंस ही है जो एक पायलट अच्छा पायलट बनाता है। अपन जिवे भी प्लान करके जावांगे वो कदे सेम होएगा ही नहीं। रोज एवं हुंदा सीगा कि रोज जेड़ा भी रूट हुंदा सीगा मेरा, मैं पूरा पहला तैयारी करके निकलती सीगी कि यह रूट तो जाना है, एवं होएगा, मौसम एवं है। तो एकदम कुछ चेंज आ जाए तो कुछ कर नहीं सकते, रूट चेंज आ जाए ट्रैफिक की वजह तो। WE वुमेन एम्पावरमेंट ते ब्रेस्ट कैंसर, जो ज्यादा की वुमेन्स नू ही हुंदा है, हालांकि मेंस नू भी हुंदा है, पर रेशो ज्यादा वुमेन्स दी है। तो फिर मैं ओनू कंबाइन करके ओहो थॉट ले आके पूरे इंडिया दे मैप ते WE बनाया ते एहे डेडिकेट किता ब्रेस्ट कैंसर ने। रात चलते जाओ काफले नाल तुरदे जाणगे, रोजाना स्पोक्समैन देख रहे हो तुसी, मैं शिखा संधीर। 22 साल दी लड़की भारत दे विच इतिहास रच चुकी है ते उस दे नाल मिलावांगे। इतिहास उसने रचया है, टाटा वर्गी कंपनी उसनू हायर करन ते मजबूर हो जांदी है। टाटा एक ह्यूज कंपनी है, पर टाटा ने इस लड़की नू क्यों हायर कीता, इसकी कहानी थोनू भी इंस्पायर करेगी। बहुत सारी स्टेट्स दे विच अपना चॉपर लेके घूम चुकी है, जो हेलीकॉप्टर तो पायलट दे रूप दे विच थले पैर धरती है तो लोग सलाम करते ने। एक कुड़ी की कहानी 22 साल की उम्र दे विच ओ कमाल कर विखाया है जो बहुत सारे लोग नहीं कर पाते हैं। गुरसीरत कौर पाटिया का पहला रोजाना स्पोक्समैन के उत्ते स्वागत करांगे, बहुत बहुत स्वागत है गुरसीरत। थैंक यू जी। 22 साल की उम्र दे विच कैंसर अवेयरनेस, ब्रेस्ट कैंसर अवेयरनेस एक तो फैलाना शुरू की है ना, किवें सफर शुरू होया? टाटा वर्गी इन्नी वड्डी कंपनी जो किसी दे कहे ते बुलान ते नहीं आउंदियां, लोक मंत्री जिहड़े ने तरले मिंता करदे रह जांदे ने, एक 22 साल दी लड़की नूं किवें हार करदे? एक थानू पता है 2007 च मूवी आई सी ओम शांति ओम, शाहरुख खान दी जी, ते ओहो उस च एक डायलॉग बोलदे हैं कि जिस चीज को आप दिल से चाहने की शिद्दत करो तो पूरा कायनात आपको उसको मिलाने की साजिश में रच जाता है। तो वही मेरे नाल भी होया है। मैं बचपन तो ही मेरा सपना सीगा कि मैं पायलट बनना है, मैं एयरफोर्स च जाना है। तो मैं ओदे लई अगे स्टडीज कीतियां, ओदी तैयारी कर रही सीगी, मैं NCC ज्वाइन कीती एयरविंग च, तो ओदा 3 साल कंप्लीट कीता। ਉਹ ਜਿਵੇਂ ਹੀ ਮੈਂ ਖਤਮ ਕੀਤਾ ਤਾਂ ਉੱਥੋਂ ਹੀ ਮੈਨੂੰ ਓਪਰਚੁਨਿਟੀ ਮਿਲੀ ਟਾਟਾ ਨਾਲ ਮਿਲਣ ਦੀ, ਤੇ ਟਾਟਾ ਨਾਲ ਹੀ ਹੋਰ ਕੰਪਨੀਜ਼ ਹਾਇਰ ਹੈ, ਜਿਵੇਂ ਨੇਵੀ ਬਲੂ ਫਾਊਂਡੇਸ਼ਨ ਹੋ ਗਈ, ਉਹਨਾਂ ਦੇ ਅੱਗੇ NGOs ਉਹਨਾਂ ਨਾਲ ਕੰਟਰੈਕਟਸ ਹੈ, ਜਿਵੇਂ ਵੀ ਐਕਸਪੀਡੀਸ਼ਨ ਹੋ ਗਿਆ, ਤਾਂ ਉਹਨਾਂ ਨਾਲ ਫਿਰ ਮੈਂ ਮਿਲੀ, ਤਾਂ ਉਹਨਾਂ ਨਾਲ ਸਿਲੈਕਸ਼ਨ ਉਹ ਸਭ ਇੰਟਰਵਿਊ ਉਹ ਸਭ ਹੋਇਆ, ਤਾਂ ਉਹਨਾਂ ਨੇ ਮੈਨੂੰ ਸਿਲੈਕਟ ਕੀਤਾ, ਤਾਂ ਉਹਨਾਂ ਦੇ ਥਰੂ ਹੀ ਅੱਜ ਮੈਂ ਉਹਨਾਂ ਦੀ ਵਜ੍ਹਾ ਤੋਂ ਹੀ ਪਾਇਲਟ ਬਣੀ ਤੇ ਸਭ ਕਰ ਪਾ ਰਹੀ ਹਾਂ। ਦੇਖਿਆ ਕੀ ਤੁਹਾਡੇ ਵਿੱਚ ਇਹ ਜੀ ਕਿਹੜੀ ਚੀਜ਼ ਵੇਖੀ ਜੋ ਸ਼ਾਇਦ ਬਾਕੀ ਲੋਕਾਂ ਨੇ ਤੁਹਾਡੇ ਅੰਦਰ ਨਹੀਂ ਵੇਖੀ ਹੋਏਗੀ ਉਨੀ ਛੋਟੀ ਉਮਰ ਦੇ ਵਿੱਚ? ਸ਼ਾਇਦ ਜੋਸ਼ ਕੁਛ ਕਰਨ ਦਾ ਅਬਿਲਿਟੀ, ਤਾਂ ਹੀ ਉਹਨਾਂ ਨੇ ਲਿੱਤਾ। ਸੋ ਉਹ ਕਿੱਦਾਂ ਦੀ ਫੀਲਿੰਗ ਸੀ ਜਦੋਂ ਤੁਸੀਂ ਪਹਿਲੀ ਵਾਰ ਗਲਾਈਡਰ ਭਾਵ ਉਸ ਪਲੇਨ ਦੇ ਵਿੱਚ ਤੁਸੀਂ ਬੈਠੇ, ਹੈ ਨਾ, ਡਰ ਲੱਗਿਆ ਹੋਣਾ, ਹੱਥ ਪੈਰ ਜ਼ਰੂਰ ਇੱਕ ਵਾਰ ਤਾਂ ਕੰਬੇ ਹੋਣੇ ਕਿ ਉਹ ਉਚਾਈਆਂ ਤੱਕ ਜਾਣਾ ਹੈ ਜਿੱਥੇ ਕੋਈ ਵੀ ਨਹੀਂ ਹੋਏਗਾ, ਸਿਰਫ ਤੁਸੀਂ ਹੋਵੋਗੇ ਔਰ ਉਹ ਏਅਰਕ੍ਰਾਫਟ ਭਾਵ ਕਿ ਉਹ ਪਲੇਨ ਹੋਏਗਾ, ਹੈ ਨਾ, ਤੇ ਕੋਈ ਮਦਦ ਵੀ ਨਹੀਂ ਹੋ ਸਕਦੀ ਕਿਉਂਕਿ ਚੀਕੋ ਚਿਲਾਓ ਸਿਰਫ ਫੋਨ ਤੇ ਹੀ ਤੁਸੀਂ ਜੋ ਟੈਲੀਫੋਨਿਕ ਕਨਵਰਸੇਸ਼ਨ ਹੈ ਉਹ ਹੋ ਸਕਦੀ ਹੈ, ਤੇ ਉਸ ਤੋਂ ਬਾਅਦ ਹੁਣ ਇਹ ਸਫ਼ਰ ਆਪਣੇ ਨਾਮ ਇੱਕ ਰਿਕਾਰਡ ਦਰਜ ਕਰ ਲੈਣਾ। ਨਹੀਂ ਇਹ ਬਹੁਤ ਅੱਛਾ ਸਫ਼ਰ ਸੀ, ਕੁਛ ਬਹੁਤ ਕੁਛ ਸਿੱਖਣ ਨੂੰ ਮਿਲਿਆ। ਇਹ ਸਭ ਮੈਂ ਫਲਾਇੰਗ ਤਾਂ ਮੈਂ NCC 'ਚ ਵੀ ਕੀਤੀ ਹੋਈ ਹੈ, ਤਾਂ ਫਿਰ ਇਹ ਮੇਰਾ ਜਿਹੜਾ ਫਲਾਇੰਗ ਦਾ ਡਰ ਸੀਗਾ, ਐਕਸਪੀਰੀਅੰਸ ਸੀਗਾ, ਇਹ ਮੈਂ 19-18 ਸਾਲ 'ਚ ਹੀ ਕਰ ਲਿਆ ਸੀਗਾ। ਉਸ ਤੋਂ ਬਾਅਦ ਉਹੀ ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂ ਤਿਆਰੀ ਪਾਇਲਟ ਬਣਨ ਦੀ ਕਰ ਰਹੀ ਸੀਗੀ, ਤਾਂ ਉਹ ਓਪਰਚੁਨਿਟੀ ਮਿਲ ਗਈ, ਫਿਰ ਫਲਾਇੰਗ ਕੀਤਾ, ਫਿਰ ਮੈਂ 2 ਅਲੱਗ ਅਲੱਗ ਏਅਰਕ੍ਰਾਫਟ ਚਲਾਏ। ਤੇ ਕਿਹੜੇ ਕਿਹੜੇ? ਇੱਕ ਮੈਂ ਸੈਸਨਾ ਚਲਾਇਆ ਜਿਹੜਾ ਕਮਰਸ਼ੀਅਲ ਏਅਰਲਾਈਨਸ 'ਚ ਲੱਗਣ ਦੇ ਮਤਲਬ ਲਾਇਸੈਂਸ ਲੈਣ 'ਚ ਆਉਂਦਾ, ਤੇ ਇੱਕ ਇਹ ਗਲਾਈਡਰ ਚਲਾਇਆ, ਇਹ ਅਲੱਗ ਹੀ ਏਅਰਕ੍ਰਾਫਟ ਹੈ, ਅਲੱਗ ਕੈਟੇਗਰੀ ਦਾ ਏਅਰਕ੍ਰਾਫਟ ਹੈ।
ਤੇ ਇਹ ਜਿਹੜਾ ਹੈਗਾ ਇਹ ਬਿਨਾ ਇੰਜਨ ਤੋਂ ਵੀ ਚੱਲਦਾ ਥਰਮਲ ਹੀਟ ਤੋਂ ਵੀ ਚੱਲਦਾ ਹਾਂ ਇਹ ਗਲਾਈਡਰ ਹੈ ਇਹਦਾ ਵਿੰਗਸਪੈਨ ਬਹੁਤ ਵੱਡਾ ਹੁੰਦਾ ਕਿ ਇਹ ਥਰਮਲ ਹੀਟ ਨਾਲ ਵੀ ਉੱਡ ਸਕਦਾ ਓਕੇ ਹਾਂ ਗਲਾਈਡ ਕਰਦਾ ਹਾਂ ਇਹਦੇ ਵਿੰਗਸ ਵੱਡੇ ਹੁੰਦੇ ਓਕੇ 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 ਤਾਂ ਇਹ ਇੱਕ ਬਹੁਤ ਵੱਡਾ ਐਡਵੈਂਚਰਸ ਪਲੇਨ ਹੈ ਤਾਂ ਫਿਰ ਮੈਨੂੰ ਇਹ ਜ਼ਿਆਦਾ ਫੈਸੀਨੇਟ ਕੀਤਾ ਕਿ ਇਸ 'ਚ ਜੇ ਮੈਂ ਪੂਰੀ ਦੁਨੀਆ ਘੁੰਮੂੰਗੀ ਤਾਂ ਬਹੁਤ ਮਤਲਬ ਖੁਦ ਨੂੰ ਹੀ ਬਹੁਤ ਅੱਛਾ ਲੱਗੇਗਾ ਬਹੁਤ ਕੁਛ ਸਿੱਖਣ ਨੂੰ ਮਿਲੇਗਾ ਤਾਂ ਫਿਰ ਤਾਂ ਕਰਕੇ ਫਿਰ ਮੈਂ ਗਲਾਈਡਰ ਲਿੱਤਾ ਤੇ ਇਹਨਾਂ ਨਾਲ ਫਿਰ ਮੈਂ ਇਹ ਐਕਸਪੀਡੀਸ਼ਨ ਕੀਤਾ ਓਕੇ ਤਾਂ ਉਹ ਗਲਾਈਡਰ ਦੇ ਵਿੱਚ ਜਦੋਂ ਤੁਸੀਂ ਪਹਿਲੀ ਵਾਰੀ ਬੈਠੇ ਸੀ ਉਸ ਦੌਰਾਨ ਕਿਸ ਤਰੀਕੇ ਦੀ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਮਤਲਬ ਮੁਸ਼ਕਿਲਾਂ ਵੀ ਆਉਂਦੀਆਂ ਹੋਣੀਆਂ ਯੂ ਨੋ ਕਿਉਂਕਿ ਉਹ ਬਾਕੀ ਦੂਸਰੇ ਏਅਰਕ੍ਰਾਫਟਸ ਦੇ ਨਾਲੋਂ ਜਾਂ ਪਲੇਨਸ ਦੇ ਨਾਲੋਂ ਉਹਦੀ ਫੰਕਸ਼ਨਿੰਗ ਡਿਫਰੈਂਟ ਹੁੰਦੀ ਹੋਊਗੀ ਹਾਂ ਫੰਕਸ਼ਨਿੰਗ ਤਾਂ ਮਤਲਬ ਸਾਰਿਆਂ ਦੀ ਸੇਮ ਹੀ ਇੰਸਟਰੂਮੈਂਟਸ ਤਾਂ ਸੇਮ ਹੀ ਹੁੰਦਾ ਹੈ ਬਾਕੀ ਵੇਟ ਦਾ ਮੇਨ ਮਤਲਬ ਜੋ ਮੈਟਰ ਕਰਦਾ ਉਹ ਵੇਟ ਕਰਦਾ ਹੈ ਏਅਰਪਲੇਨ ਦਾ ਤੇ ਇਹ ਜਿਹੜਾ ਹੈ ਬਹੁਤ ਲਾਈਟ ਸਪੋਰਟ ਏਅਰਕ੍ਰਾਫਟ ਹੈ ਤੇ ਬਾਕੀ ਜਿਹੜੇ ਏਅਰਕ੍ਰਾਫਟਸ ਹੈ ਕਿਉਂਕਿ ਇਹ ਗਲਾਈਡਰ ਹੈ ਤੇ ਬਾਕੀ ਹੈਵੀ ਹੁੰਦੇ ਹੈ ਤਾਂ ਇਹਨੂੰ ਫਿਰ ਜਿਵੇਂ ਵਿੰਡਸ ਜ਼ਿਆਦਾ ਹੋ ਗਈਆਂ ਵਿਜ਼ਿਬਿਲਿਟੀ ਘੱਟ ਹੋ ਗਈ ਵੈਦਰ ਖਰਾਬ ਹੋ ਗਿਆ ਤਾਂ ਉਸ 'ਚ ਇਹਨੂੰ ਲੈ ਕੇ ਜਾਣਾ ਥੋੜ੍ਹਾ ਮੁਸ਼ਕਿਲ ਹੈ ਪਰ ਇਹ 'ਚ ਹੀ ਉਹੀ ਐਕਸਪੀਰੀਅੰਸ ਵੀ ਇਸ 'ਚ ਜ਼ਿਆਦਾ ਬਾਕੀ ਜਿਹੜੇ ਵੱਡੇ ਵੱਡੇ ਪਲੇਨ ਹੁੰਦੇ ਉਸ 'ਚ ਤਾਂ ਆਟੋ ਪਾਇਲਟ ਲੱਗ ਜਾਂਦਾ ਸਭ ਲੱਗ ਜਾਂਦਾ ਤਾਂ ਕੁਛ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਇਸ 'ਚ ਸਭ ਕੰਟਰੋਲਿੰਗ ਖੁਦ ਕਰਨੀ ਆਟੋ ਪਾਇਲਟ ਵੀ ਨਹੀਂ ਲਗਾ ਸਕਦੇ ਆਟੋ ਪਾਇਲਟ ਲਗਾ ਸਕਦੇ ਪਰ ਇਸ 'ਚ ਉਹੀ ਵਿੰਡਸ ਇੰਨੀ ਵੈਦਰ ਕੰਡੀਸ਼ਨਸ ਇਹੋ ਜਿਹੀ ਹੁੰਦੀ ਹੈ ਕਿ ਇਸ ਨੂੰ ਮੈਨੂਅਲੀ ਕੰਟਰੋਲ ਕਰਨ 'ਚ ਹੀ ਜ਼ਿਆਦਾ ਮਤਲਬ ਸੇਫ ਫਲਾਇੰਗ ਹੈ ਓਕੇ ਓਕੇ ਤਾਂ ਜਦੋਂ ਵੀ ਹਾਲਾਂਕਿ ਲੋਕ ਵੀ ਜਦੋਂ ਸੁਣਨਗੇ ਉਹਨਾਂ ਨੂੰ ਲੱਗੇਗਾ ਕਿ ਅਸੀਂ ਹਾਂ ਬਟ ਵੀ ਦਾ ਮਤਲਬ ਤੁਸੀਂ ਲੋਕਾਂ ਨੂੰ ਸਮਝਾਓ ਤੇ ਕਿੱਦਾਂ ਦਿਮਾਗ ਦੇ ਵਿੱਚ ਆਇਆ ਕਿ ਪੂਰੇ ਆਪਣਾ ਜਿਹੜਾ ਭਾਰਤ ਦਾ ਮੈਪ ਹੈ ਉਸਦੇ ਉੱਤੇ ਇੱਕ ਵੀ ਬਣਾਉਣਾ ਹੈ ਜਿਹੜਾ ਵੀ ਹੈ ਉਹਦਾ ਮਤਲਬ ਅਸੀਂ ਤਾਂ ਹੈ ਹੀ ਹੈ ਕਿ ਅਸੀਂ ਸਭ ਪਰ ਵੀ ਦਾ ਜੋ ਮੇਨ ਮੋਟਿਵ ਹੈ ਉਹ ਹੈ WE W ਮਤਲਬ ਵੁਮੈਨ ਤੇ E ਮਤਲਬ ਇੰਪਾਵਰਮੈਂਟ ਵੁਮੈਨ ਇੰਪਾਵਰਮੈਂਟ ਜੋ ਕੁੜੀਆਂ ਹੈ ਉਹਨਾਂ ਨੂੰ ਸਮਾਜ 'ਚ ਹੁਣ ਅੱਗੇ ਆਉਣ ਦੀ ਬਹੁਤ ਲੋੜ ਹੈ ਜਿਵੇਂ ਮੈਂ ਤੇ ਉਵੇਂ ਹੀ ਸਾਰਿਆਂ ਨੂੰ ਅਸੀਂ ਇਹ ਵੀ ਇਹੀ ਕੈਂਪੇਨਸ ਹੈ ਇਹੀ ਮੇਰਾ ਮੇਨ ਮੋਟਿਵ ਹੈ ਕਿ ਮੈਂ ਸਾਰੀ ਹੋਰ ਕੁੜੀਆਂ ਨੂੰ ਵੀ ਆਪਣੇ ਵਾਂਗ ਹੀ ਉਹਨਾਂ ਨੂੰ ਦੱਸਾਂ ਉਹ ਵੀ ਦੇਖਣ ਤੇ ਉਹ ਵੀ ਕੁਛ ਕਰਨ ਦਾ ਜੋਸ਼ ਕਰਨ ਅੱਜ ਕੱਲ੍ਹ ਪੰਜਾਬ 'ਚ ਵੀ ਕੀ ਚੱਲ ਰਿਹਾ ਸਿਰਫ ਮਤਲਬ ਜੋ ਵੀ ਹੈਗੇ ਉਹਨਾਂ ਨੂੰ ਇਹ ਹੁੰਦਾ ਕਿ ਬਾਹਰ ਜਾਵਾਂਗੇ ਤਾਂ ਕੁਝ ਕਰਾਂਗੇ ਇੱਥੇ ਉਹਨਾਂ ਨੂੰ ਲੱਗਦਾ ਕਿ ਕੁਝ ਨਹੀਂ ਰੱਖਿਆ ਪਰ ਮੈਂ ਉਹਨਾਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਕੁਛ ਕਰਨ ਦਾ ਜੋਸ਼ ਰੱਖੋ ਸਭ ਕੁਛ ਇੱਥੇ ਹੀ ਮਿਲੂਗਾ ਆਪਣੇ ਘਰਦਿਆਂ ਦੇ ਨਾਲ ਰਹੋ ਹੈ ਨਾ ਸਭ ਕੁਛ ਇੱਥੇ ਹੀ ਹੈ ਓਕੇ ਤਾਂ ਇਹ ਵੀ ਵਾਲਾ ਜਦੋਂ ਇਹ ਚੈਪਟਰ ਨਵਾਂ ਸ਼ੁਰੂ ਹੋਇਆ ਵੁਮੈਨ ਇੰਪਾਵਰਮੈਂਟ ਵਾਲਾ ਤੁਸੀਂ ਇੱਕ ਬਹੁਤ ਹੀ ਯੂਨੀਕ ਮੈਨੂੰ ਲੱਗਦਾ ਕਿ ਇੱਕ ਮੁੱਦਾ ਚੁੱਕਿਆ ਬ੍ਰੈਸਟ ਕੈਂਸਰ ਅਵੇਅਰਨੈਸ ਤੁਸੀਂ ਜਿੱਥੇ ਵੀ ਜਾ ਰਹੇ ਸੀ ਇਸ ਵੀ ਦੇ ਦੌਰਾਨ ਤੁਸੀਂ ਜਦੋਂ ਕੰਪਲੀਟ ਕਰਨਾ ਚਾਹਿਆ ਤਾਂ ਉਸਨੂੰ ਪੂਰੇ ਆਪਣੇ ਤਰੀਕੇ ਦੇ ਨਾਲ ਉਸਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੌਰਾਨ ਜਦੋਂ ਤੁਸੀਂ ਗਲਾਈਡਰ ਚਲਾਉਂਦੇ ਸੀਗੇ ਤਾਂ ਬਹੁਤ ਸਾਰੇ ਪਲ ਇੱਦਾਂ ਦੇ ਉਸ ਹਵਾ ਦੇ ਵਿੱਚ ਐਵੇਂ ਦੇ ਆਏ ਹੋਣੇ ਅਸਮਾਨ ਦੇ ਵਿੱਚ ਆਏ ਹੋਣੇ ਜਦੋਂ ਹਵਾ ਤੇਜ਼ ਹੋਏਗੀ ਮੌਸਮ ਖਰਾਬ ਹੋਏਗਾ ਜਾਂ ਯੂ ਨੋ ਕੋਈ ਤਕਨੀਕੀ ਖਰਾਬੀ ਹੋਏਗੀ ਤਾਂ ਇਕੱਲੇ ਕਿੱਦਾਂ ਮੈਨੇਜ ਕੀਤਾ ਉਸ ਦੌਰਾਨ ਇਹ ਹੀ ਇੱਕ ਪਾਇਲਟ ਬਣਾਉਂਦਾ ਇਹੀ ਸਭ ਐਕਸਪੀਰੀਅੰਸ ਹੀ ਹੈ ਜੋ ਇੱਕ ਪਾਇਲਟ ਅੱਛਾ ਪਾਇਲਟ ਬਣਾਉਂਦਾ ਤੇ ਜਿਵੇਂ ਵੀ ਆਪਾਂ ਐਵੀਏਸ਼ਨ ਹੀ ਐਵੇਂ ਹੈ ਆਪਾਂ ਜਿਵੇਂ ਵੀ ਪਲਾਨ ਕਰਕੇ ਜਾਵਾਂਗੇ ਉਹ ਕਦੇ ਸੇਮ ਹੋਏਗਾ ਹੀ ਨਹੀਂ ਰੋਜ਼ ਐਵੇਂ ਹੁੰਦਾ ਸੀਗਾ ਕਿ ਰੋਜ਼ ਜਿਹੜਾ ਵੀ ਰੂਟ ਹੁੰਦਾ ਸੀਗਾ ਮੇਰਾ ਮੈਂ ਪੂਰਾ ਪਹਿਲਾਂ ਤਿਆਰੀ ਕਰਕੇ ਨਿਕਲਦੀ ਸੀਗੀ ਕਿ ਇਹ ਰੂਟ ਤੋਂ ਜਾਣਾ ਐਵੇਂ ਹੋਏਗਾ ਮੌਸਮ ਐਵੇਂ ਹੈ ਪਹਿਲਾਂ ਜੋ ਫੋਰਕਾਸਟ ਦਿਖਾਤਾ ਉਹ ਸਭ ਦੇ ਉਸ ਤੇ ਪਰ ਜਦ ਜਾਂਦੇ ਹਾਂ ਤਦ ਇੱਕਦਮ ਕੁਛ ਚੇਂਜ ਆ ਜਾਏ ਤਾਂ ਕੁਛ ਕਰ ਨਹੀਂ ਸਕਦੇ ਰੂਟ ਚੇਂਜ ਆ ਜਾਏ ਟ੍ਰੈਫਿਕ ਦੀ ਵਜ੍ਹਾ ਤੋਂ ਜਦ ਕੁਛ ਹੋਰ ਹੋ ਜਾਏ ਕੋਈ ਇਨਸੀਡੈਂਟਸ ਹੋ ਜਾਣ ਕੁਛ ਵੈਦਰ ਖਰਾਬ ਹੋ ਜਾਏ ਤਾਂ ਉਹ ਤਾਂ ਇਨਸੀਡੈਂਟ ਮਤਲਬ ਕੁਛ ਵੀ ਹੋ ਸਕਦਾ ਤਾਂ ਫਿਰ ਇੱਕ ਵਧੀਆ ਪਾਇਲਟ ਦਾ ਉਹ ਸਾਈਨ ਕੀ ਹੈ ਕਿ ਉਹ ਆਲਰੇਡੀ ਪ੍ਰਿਪੇਅਰ ਰਹੇ ਜਾਂ ਉਹਨੂੰ ਪਹਿਲਾਂ ਤੋਂ ਹੀ ਇਹ ਸਭ ਟ੍ਰੇਨਿੰਗ ਦਿੱਤੀ ਜਾਵੇ ਕਿ ਕੁਛ ਇਹੋ ਜਿਹਾ ਕੁਛ ਹੁੰਦਾ ਤਾਂ ਫਿਰ ਉਹ ਬਿਨਾਂ ਡਰੇ ਕੁਛ ਹੋਇਆ ਸੀ ਇਦਾਂ ਦੇ ਕੁਛ ਅਟਪਟੀ ਚੀਜ਼ ਹੋਈ ਸੀ ਹਾਂ ਮੇਰਾ ਹਰ ਮੇਰਾ ਜਿੰਨਾ ਵੀ ਰੂਟ ਰਿਹਾ ਪਹਿਲਾਂ ਉਹ ਹੁੰਦੇ ਸੀਗੇ ਡਾਇਰੈਕਟ ਰੂਟਸ ਕਿ ਮੈਂ ਸਿੱਧਾ ਸਿੱਧਾ ਜਾਣਾ ਇਹ ਚੀਜ਼ਾਂ ਆਣਗੀਆਂ ਇਹ ਵੈਦਰ ਹੈ ਇਹ ਸਭ ਪਰ ਜਦ ਮੈਂ ਚੱਲ ਪੈਂਦੀ ਸੀਗੀ ਤਦ ਕੋਈ ਮਤਲਬ ਤਦ ਇਨ ਬਿਟਵੀਨ ਜਦ ਮੇਰਾ ਐਕਸਪੀਡੀਸ਼ਨ ਸੀਗਾ ਤਦ ਇੰਡੀਅਨ ਏਅਰਫੋਰਸ ਡੇ ਵੀ ਸੀਗਾ ਹਾਂ ਤਾਂ ਫਿਰ ਉਹਨਾਂ ਦੀ ਇੰਡੀਅਨ ਏਅਰਫੋਰਸ ਮਿਲਟਰੀ ਫਲਾਇੰਗ ਚੱਲਦੀ ਸੀਗੀ ਤਾਂ ਉਹਨਾਂ ਦੀ ਵਜ੍ਹਾ ਤੋਂ ਜਿਹੜਾ ਇਹ ਗਲਾਈਡਰ ਹੈ ਘੱਟ ਆਲਟੀਟਿਊਡ 'ਚ ਅਸੀਂ ਫਲਾਈ ਕਰਦੇ ਹਾਂ ਤਾਂ ਫਿਰ ਉੱਥੇ ਹੀ ਉਹਦੇ ਡਿਊਰਿੰਗ ਹੀ ਉਹਨਾਂ ਦੀ ਵੀ ਫਲਾਇੰਗ ਚੱਲਦੀ ਸੀਗੀ ਤਾਂ ਫਿਰ ਮੈਨੂੰ ਰੂਟ ਚੇਂਜ ਕਰਕੇ ਜਾਣਾ ਪੈਂਦਾ ਸੀਗਾ ਤਾਂ ਪਹਿਲਾਂ ਡਾਇਰੈਕਟ ਹੁੰਦਾ ਸੀਗਾ ਪਰ ਜਦ ਇੱਕ ਵਾਰੀ ਉੱਡ ਗਏ ਉਸ ਤੋਂ ਬਾਅਦ ਉਹਨਾਂ ਨੇ ਚੇਂਜ ਕਰਤਾ ਰੂਟ ਹੁਣ ਉਹ ਸਭ ਦੇਖਣਾ ਚਾਹੀਦਾ ਕਿ ਉਹ ਸਮਾਨ ਸਾਰਾ ਚਾਰਟਸ ਹੈਗੇ ਆ ਮੈਪਸ ਹੈਗੇ ਆ ਜਿਵੇਂ ਹੁਣ ਅਸੀਂ ਪਲੈਨਿੰਗ ਕਰਕੇ ਗਏ ਸੀਗੇ ਉਹ ਰੂਟ ਚੇਂਜ ਹੋ ਗਿਆ ਤਾਂ ਉਹ ਵੀ ਬਣਾਉਣਾ ਉੱਡਦੇ ਹੀ ਪਲਾਨ ਚੇਂਜ ਸਭ ਕੁਛ ਚੇਂਜ ਤਾਂ ਉਹ ਸਭ ਇਹ ਤਾਂ ਫਿਰ ਇਹੀ ਹੈ ਨਾ ਜੋ ਐਕਸਪੀਰੀਅੰਸ ਸੀਗਾ ਤਾਂ ਜਦੋਂ ਮੈਪ ਬਣਾ ਰਹੇ ਸੀ ਕੋਈ ਤਕਲੀਫ ਨਹੀਂ ਆਈ ਕਿਉਂਕਿ ਵੀ ਬਣਾਉਣਾ ਹੈ ਤਾਂ ਚਲੋ ਤੁਸੀਂ ਸੋਚ ਲਿਆ ਕਿ ਮੈਂ ਭਾਰਤ ਦੇ ਮੈਪ ਦੇ ਉੱਤੇ ਇੱਕ ਵੀ ਬਣਾਉਂਗੀ WEV ਬਣਾਉਂਗੀ ਬਟ ਉਹ ਈਜ਼ੀਲੀ ਬਣ ਗਿਆ
ਈਜ਼ੀਲੀ ਤਾਂ ਨਹੀਂ ਬਣਿਆ ਕਿਉਂਕਿ ਉਹਦੇ ਲਈ ਪਹਿਲਾਂ ਮੋਟਿਵ ਚਾਹੀਦਾ ਹੁੰਦਾ ਹੈ ਨਾ, ਥੋਟ ਇੱਕ ਆਉਣਾ ਚਾਹੀਦਾ ਕਿ ਅਸੀਂ ਕੁਛ ਕਰਨਾ ਤਾਂ ਉਹ ਕਰਨਾ ਕਿਉਂ ਹੈ, ਉਹਦਾ ਰੀਜ਼ਨ ਵੀ ਤਾਂ ਹੋਣਾ ਚਾਹੀਦਾ। ਤਾਂ ਹੁਣ ਮੈਂ ਲੈ ਕੇ ਜਾਣਾ ਜਹਾਜ਼ ਪਰ ਕਿੱਥੇ ਲੈ ਕੇ ਜਾਣਾ ਉਹ ਕੁਛ ਡਿਸਾਈਡ ਨਹੀਂ, ਤਾਂ ਉਹਦੇ ਲਈ ਪਹਿਲਾਂ ਸੋਚਣਾ ਪਿਆ ਕੀ ਕਰ ਸਕਦਾ, ਕੀ ਇਹੋ ਜਿਹਾ ਕੰਮ ਕਰਾਂ ਜਿਸ ਨੂੰ ਮੈਂ ਡੈਡੀਕੇਟ ਵੀ ਕਰ ਸਕਾਂ ਤੇ ਇਹ ਕੁਛ ਵੀ ਕਰ ਸਕਾਂ। ਤਾਂ ਹੁਣ ਜਿਹੜਾ ਅਕਤੂਬਰ ਮੰਥ ਸੀਗਾ ਇਹ ਬ੍ਰੈਸਟ ਕੈਂਸਰ ਅਵੇਅਰਨੈਸ ਮੰਥ ਸੀਗਾ, ਤਾਂ ਮੈਂ ਚਾਹੁੰਦੀ ਸੀਗੀ ਕਿ ਇਹੀ ਮੰਥ ਦੇ ਡਿਊਰਿੰਗ ਮੈਂ ਕੁਛ ਐਕਸਪੀਡੀਸ਼ਨ ਵੀ ਕਰਾਂ ਕਿ ਮੈਂ ਜਿਹੜਾ ਆਪਣਾ ਐਕਸਪੀਡੀਸ਼ਨ ਹੈ ਉਹ ਡੈਡੀਕੇਟ ਵੀ ਕਰ ਸਕਾਂ। ਤੇ ਜਿਹੜੀ ਇਹ ਬ੍ਰੈਸਟ ਕੈਂਸਰ ਹੈ ਇਹੋ ਜਿਹੀ ਚੀਜ਼ ਹੈ ਕਿ ਲੋਕੀ ਅਵੇਅਰ ਹੀ ਨਹੀਂ ਹੈਗੇ ਇਸ ਦੇ ਬਾਰੇ, ਜਾਂ ਜਿਹੜੇ ਅਵੇਅਰ ਹੈ ਉਹ ਬੋਲਣ ਨੂੰ, ਦੱਸਣ ਨੂੰ, ਦੂਜਿਆਂ ਨੂੰ ਅਵੇਅਰ ਕਰਨ ਨੂੰ ਡਰਦੇ ਹੈ। ਤਾਂ ਫਿਰ ਮੈਂ ਸੋਚਿਆ ਕਿ ਮੈਂ ਇਹੋ ਜਿਹਾ ਕੁਛ ਕਰਦੀ ਹਾਂ ਜੋ ਇਸੀ ਟਾਈਮ ਇਸੀ ਮੰਥ ਦੇ ਡਿਊਰਿੰਗ ਹੋਏ ਤੇ ਆਪਣਾ ਅੱਗੇ ਮੈਂ ਡੈਡੀਕੇਟ ਵੀ ਕਰ ਸਕਾਂ। ਤਾਂ ਫਿਰ ਮੈਂ WE ਵੁਮੈਨ ਇੰਪਾਵਰਮੈਂਟ ਤੇ ਬ੍ਰੈਸਟ ਕੈਂਸਰ, ਜੋ ਜ਼ਿਆਦਾ ਕਿ ਵੁਮੈਨਸ ਨੂੰ ਹੀ ਹੁੰਦਾ, ਹਾਲਾਂਕਿ ਮੈਨਸ ਨੂੰ ਵੀ ਹੁੰਦਾ ਪਰ ਰੇਸ਼ੋ ਜ਼ਿਆਦਾ ਵੁਮੈਨਸ ਦੀ ਹੈ, ਤਾਂ ਫਿਰ ਮੈਂ ਉਹਨੂੰ ਕੰਬਾਈਨ ਕਰਕੇ ਉਹ ਥੋਟ ਲਿਆ ਕੇ ਪੂਰੇ ਇੰਡੀਆ ਦੇ ਮੈਪ ਤੇ WE ਬਣਾਇਆ ਤੇ ਇਹ ਡੈਡੀਕੇਟ ਕੀਤਾ ਬ੍ਰੈਸਟ ਕੈਂਸਰ ਨੂੰ। ਓਕੇ, ਤੁਹਾਡੀ ਫੈਮਿਲੀ ਦੇ ਬਾਰੇ ਗੱਲ ਕਰਾਂਗੇ, ਫੈਮਿਲੀ ਦੇ ਵਿੱਚ ਕੌਣ ਕੌਣ ਹੈ ਔਰ ਉਹਨਾਂ ਦਾ ਕੀ ਸਫ਼ਰ ਜਿਹੜਾ ਰਿਹਾ ਹੁਣ ਤੱਕ? ਮੇਰੀ ਜੁਆਇੰਟ ਫੈਮਿਲੀ ਹੈ ਤੇ ਮੇਰੇ ਮਦਰ ਐਂਡ ਫਾਦਰ ਦੋਨੋਂ ਵਰਕਿੰਗ ਹੈ, ਗਵਰਨਮੈਂਟ ਇੰਪਲੋਇਜ਼ ਹੈ। ਜਿਹੜੇ ਮੇਰੇ ਪਾਪਾ ਹੈ ਉਹ ਐਕਸ ਮਿਲਟਰੀ ਚੋਂ ਹੀ ਹੈਗੇ ਹੈ, ਕੀ ਉੱਥੇ ਉੱਥੇ ਹੀ ਖੂਨ ਦੇ ਵਿੱਚ ਪੈਦਾ ਹੋਇਆ ਹੈ ਸਕਦੇ ਹੋ, ਕਿਉਂਕਿ ਮੇਰੇ ਗ੍ਰੈਂਡ ਫਾਦਰ ਵੀ, ਈਵਨ ਕਿ ਮੇਰੇ ਮੰਮੀ ਦੇ ਸਾਈਡ ਦੇ ਵੀ ਸਾਰੇ ਡਿਫੈਂਸ ਚੋਂ ਹੀ, ਆਰਮ ਫੋਰਸਿਸ ਚੋਂ ਹੀ ਹੈ, ਤੇ ਮੇਰੇ ਮੰਮੀ ਵੀ ਗਵਰਨਮੈਂਟ ਇੰਪਲੋਈ ਹੈ। ਤਾਂ ਫਿਰ ਕਹਿ ਸਕਦੇ ਕਿ ਇਹ ਸ਼ਾਇਦ ਮੇਰੇ ਛੋਟੇ ਹੁੰਦੇ ਤੋਂ ਹੀ ਮੈਨੂੰ ਇੱਥੇ ਜਾਣਾ ਸੀਗਾ। ਮੇਰੀ ਦੋ ਸਿਬਲਿੰਗਸ ਵੀ ਹੈ, ਉਹ ਹਜੇ ਸਕੂਲ 'ਚ ਹੈ, ਤੇ ਉਹ ਤਾਂ ਦੇਖ ਕੇ ਮਾਣ ਮਹਿਸੂਸ ਕਰਦੇ ਹੋਣੇ, ਮੈਂ ਵੀ ਪਲੇਨ ਉਡਾਉਂਗੀ, ਗਲਾਈਡਰ ਉਡਾਉਣੇ। ਹਾਂ, ਉਹਨਾਂ ਨੂੰ ਵੀ ਹੁਣ ਕਾਫੀ ਉਹ ਇੰਸਪਾਇਰ ਹੋਈਆਂ, ਤਾਂ ਉਹਨਾਂ ਨੇ ਵੀ NCC ਜੁਆਇਨ ਕਰ ਲਈ, ਕਹਿੰਦੀ ਦੀਦੀ ਅਸੀਂ ਵੀ ਜੁਆਇਨ ਕਰਨੀ ਹੈ, ਤਾਂ ਉਹਨਾਂ ਨੇ ਵੀ ਹੁਣ ਏਅਰਵਿੰਗ ਰੱਖੀ ਹੈ। ਓਕੇ, ਸੋ ਦੋਸਤਾਂ ਮਿੱਤਰਾਂ ਦੇ ਨਾਲ ਹੁਣ ਮੁਲਾਕਾਤ ਹੁੰਦੀ ਹੋਣੀ, ਉਹ ਤਾਂ ਮਤਲਬ ਮੈਨੂੰ ਲੱਗਦਾ ਪਹਿਲਾਂ ਨਾਲੋਂ ਬਹੁਤ ਘੱਟ ਗਈ ਹੋਣੀ ਹੈ ਪੂਰੇ ਸਾਲ ਦੇ ਦੌਰਾਨ, ਕਿਉਂਕਿ ਤੁਹਾਨੂੰ ਸਮਾਂ ਹੀ ਨਹੀਂ ਮਿਲਿਆ ਹੈਗਾ ਪੰਜਾਬ ਆਉਣ ਦਾ। ਪਰ ਜਦੋਂ ਦੋਸਤਾਂ ਮਿੱਤਰਾਂ ਨਾਲ ਹੁਣ ਮਿਲਦੇ ਹੋ, ਕੀ ਉਹ ਇੰਸਪਾਇਰਡ ਫੀਲ ਕਰਦੇ ਨੇ? ਬਹੁਤ, ਉਹ ਬਹੁਤ ਖੁਸ਼ ਹੁੰਦੇ ਆ। ਮੇਰਾ ਤਾਂ ਮੈਂ ਕਹਿੰਦੀ ਹਾਂ ਮੇਰੀ ਲਾਈਫ 'ਚ ਜਿਹੜਾ ਰੋਲ ਰਹੇ ਆ, ਜਿਵੇਂ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਉਵੇਂ ਫਰੈਂਡਸ ਦਾ ਵੀ ਬਹੁਤ ਵੱਡਾ ਰੋਲ ਰਿਹਾ। ਉਹਨਾਂ ਨੇ ਮੇਰੇ ਮਤਲਬ ਇਨੀਸ਼ੀਅਲ ਸਟੇਜ ਤੋਂ ਹੁਣ ਤੱਕ ਬਹੁਤ ਉਹਨਾਂ ਨੇ ਸਪੋਰਟ ਕੀਤਾ ਮੈਨੂੰ। ਓਕੇ, ਤਾਂ ਟੀਚਰਸ ਕੀ ਕਹਿੰਦੇ ਨੇ ਕਿ ਹੋਣਹਾਰ ਹੋ ਗਿਆ ਬੱਚਾ ਸਾਡਾ? ਟੀਚਰਸ ਵੀ ਬਹੁਤ ਪ੍ਰਾਊਡ ਫੀਲ ਕਰ ਰਹੇ, ਜਿਵੇਂ ਹੁਣ ਐਕਸਪੀਡੀਸ਼ਨ ਕਰਕੇ ਆਈ, ਜਿਸ ਦਿਨ ਮੈਂ ਆਉਣਾ ਸੀ ਪਟਿਆਲੇ ਉਸ ਤੋਂ ਪਹਿਲੇ ਹੀ ਨਿਊਜ਼ ਪੇਪਰ 'ਚ ਛਪ ਚੁੱਕਿਆ ਸੀਗਾ ਕਿ ਮੈਂ ਆ ਰਹੀ ਹਾਂ, ਤੇ ਕਿੱਦਾਂ ਦਾ ਵੈਲਕਮ ਸੀ ਉਹ? ਬਹੁਤ ਹੀ ਵਧੀਆ ਸੀਗਾ, ਗ੍ਰੈਂਡ ਵੈਲਕਮ ਸੀ, ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ। ਈਵਨ ਕਿ ਮੈਂ ਯੂਨੀਵਰਸਿਟੀ ਤੋਂ ਸਟੱਡੀ ਕੀਤੀ ਹੋਈ ਹੈ, ਤੇ ਮੈਂ ਸਵੇਰੇ ਉੱਠੀ ਤਾਂ ਉਹ ਇੱਕ ਮੇਰੇ ਮੈਮ ਆ ਉੱਥੇ, ਪ੍ਰੋਫੈਸਰ ਨੇ, ਉਹਨਾਂ ਨੇ ਮੈਨੂੰ ਮੇਰੀ ਕਲਿੱਪ ਭੇਜੀ ਨਿਊਜ਼ ਪੇਪਰ ਦੀ, ਤੇ ਉਹਨਾਂ ਨੇ ਨੀਚੇ ਲਿਖਿਆ ਪ੍ਰਾਊਡ ਆਫ ਯੂ ਗੁਡ ਸੀਰਤ। ਤਾਂ ਫਿਰ ਮੈਂ ਉਹ ਪੜ੍ਹਿਆ, ਮੈਂ ਕਿਹਾ ਉਹ ਇਹ ਕੀ ਹੋ ਗਿਆ? ਤੇ ਉਸ 'ਚ ਫਿਰ ਲਿਖਿਆ ਹੋਇਆ ਸੀਗਾ ਕਿ ਅੱਜ ਹੀ ਆ ਰਹੀ ਹੈ ਸਿਟੀ ਗਰਲ ਪਟਿਆਲੇ 'ਚ ਆਪਣਾ ਐਕਸਪੀਡੀਸ਼ਨ ਕੰਪਲੀਟ ਕਰਕੇ। ਤਾਂ ਉਹ ਮੂਮੈਂਟ ਬਹੁਤ ਅੱਛਾ ਸੀਗਾ ਕਿ ਮਤਲਬ ਉੱਠਦੇ ਸਾਰ ਹੀ ਕਿਸੇ ਮੇਰੇ ਟੀਚਰ ਨੇ ਹੀ ਮੈਨੂੰ ਭੇਜਿਆ, ਤੇ ਉਹਨਾਂ ਨੂੰ ਵੀ ਇੰਨਾ ਅੱਛਾ ਲੱਗ ਰਿਹਾ। ਤੇ ਸਭ ਤੋਂ ਵੱਡੀ ਇਹ ਗੱਲ ਹੁੰਦੀ ਹੈ ਕਿ ਉਹ ਮੈਨੂੰ ਜਾਣਦੇ, ਉਹ ਮੈਨੂੰ ਪਹਿਚਾਣਦੇ ਆ, ਹੈ ਨਾ। ਨਹੀਂ ਤਾਂ ਸਕੂਲ 'ਚ ਕਿੰਨੇ ਬੱਚੇ ਹੁੰਦੇ, ਯੂਨੀਵਰਸਿਟੀ 'ਚ ਕਿੰਨੀ ਦੁਨੀਆ ਹੁੰਦੀ ਹੈ, ਕਿੰਨੇ ਟਾਈਮ ਤੋਂ। ਤਾਂ ਇੱਕ ਜਿਹੜਾ ਪਹਿਚਾਨਣਾ ਟੀਚਰ ਦਾ, ਪ੍ਰੋਫੈਸਰ ਦਾ ਹੁੰਦਾ, ਉਹ ਵੀ ਬਹੁਤ ਖੁਦ ਨੂੰ ਮਤਲਬ ਅੰਦਰੋਂ ਪ੍ਰਾਊਡ ਫੀਲ ਕਰਾਉਂਦਾ। ਮੰਮਾ ਤੇ ਪਾਪਾ ਦਾ ਕੀ ਰਿਐਕਸ਼ਨ ਸੀਗਾ ਜਦੋਂ ਇਹ ਕੰਪਲੀਟ ਹੋ ਗਿਆ ਤੇ? ਪਤਾ, ਮੰਮੀ ਪਾਪਾ ਵੀ ਮੇਰੇ ਉੱਥੇ ਏਅਰਪੋਰਟ ਤੇ ਹੀ ਆਏ ਹੋਏ ਸੀਗੇ ਵੈਲਕਮ ਕਰਨ, ਤੇ ਮੈਂ ਤਾਂ ਜਸਟ ਪਲੇਨ ਤੋਂ ਨਿਕਲੀ ਤੇ ਉਹ ਮੈਨੂੰ ਮਿਲਣ ਨੂੰ ਰੈਡੀ। ਤਾਂ ਮੈਂ ਉਹਨਾਂ ਨੂੰ ਫਿਰ ਦੱਸਿਆ ਕਿ ਰੁਕੋ, ਪਹਿਲੇ ਪੋਸਟ ਫਲਾਈਟ ਉਹ ਸਭ ਆਪਣੇ ਪ੍ਰੋਸੀਜਰਸ ਕਰਨੇ ਹੁੰਦੇ, ਉਸ ਤੋਂ ਬਾਅਦ ਉਹ ਤਾਂ ਰੂਲਸ ਐਂਡ ਰੈਗੂਲੇਸ਼ਨ ਉਹ ਫਸਟ ਹੈ। ਤਾਂ ਉਹ ਬਹੁਤ ਕਰੋਸ ਸੀਗੇ ਮੈਨੂੰ ਮਿਲਣ ਲਈ, ਬਹੁਤ ਖੁਸ਼ ਸੀ। ਸੋ ਵਾਟ ਐਲਸ ਗੁਰਸੀਰਤ, ਇਹ ਤਾਂ ਹੁਣ ਇੱਕ ਮਾਈਲਸਟੋਨ ਤੁਸੀਂ ਅਚੀਵ ਕਰ ਲਿਆ, ਭਾਰਤ ਦੇ ਵਿੱਚ ਆਪਣਾ ਇੱਕ ਦਬਦਬਾ ਮੈਂ ਤਾਂ ਕਹੂੰਗੀ ਕਾਇਮ ਕਰ ਲਿਆ, ਇੱਕ ਰਿਕਾਰਡ ਜਿਹੜਾ ਬਣਾ ਲਿਆ। ਆਈ ਹੋਪ ਕਿ ਤੁਹਾਨੂੰ ਵੇਖ ਕੇ ਲੋਕ ਇਹ ਬ੍ਰੇਕ ਕਰਨ ਦੀ ਕੋਸ਼ਿਸ਼ ਕਰਨ ਇੰਨੀ ਛੋਟੀ ਉਮਰ ਦੇ ਵਿੱਚ ਹੀ। ਪਰ ਹੁਣ ਨੈਕਸਟ ਕੀ ਹੈ, ਨੈਕਸਟ ਪਲਾਨ ਕੀ ਹੈ ਤੁਹਾਡਾ? ਨੈਕਸਟ ਮੇਰੀ ਪਹਿਲੀ ਕੋਸ਼ਿਸ਼ ਤਾਂ ਹੀ ਰਹੇਗੀ ਕਿ ਮੈਂ ਇੰਡੀਅਨ ਏਅਰਫੋਰਸ 'ਚ ਜਾਵਾਂ, ਅਤੇ ਨਾਲ ਨਾਲ ਮੈਂ ਕੋਸ਼ਿਸ਼ ਕਰਦੀ ਰਹਾਂਗੀ ਕਿ ਜਿਵੇਂ ਇਹ ਮੈਂ ਹਜੇ ਬ੍ਰੈਸਟ ਕੈਂਸਰ ਅਵੇਅਰਨੈਸ ਦਾ ਕੀਤਾ, ਤਾਂ ਹੋਰ ਅੱਗੇ ਇਹੋ ਜਿਹੀ ਕੋਈ ਚੀਜ਼ਾਂ ਆਉਣ ਅਤੇ ਮੈਂ ਉਹਨਾਂ ਨੂੰ ਵੀ ਪ੍ਰਮੋਟ ਕਰਾਂ, ਕੈਂਪੇਨਸ ਚਲਾਵਾਂ, ਅਤੇ ਜਿਹੜੇ ਬਾਕੀ ਹੋਰ ਵੀ ਜਿਹੜੇ NGOs ਰਨ ਕਰ ਰਹੇ ਉਹਨਾਂ ਨਾਲ ਟਾਈਅਪ ਕਰਕੇ ਜਿੰਨੀ ਹੈਲਪ ਹੋ ਸਕੇ ਸੋਸਾਇਟੀ ਦੀ ਉਨੀ ਕਰ ਸਕਾਂ। ਬਹੁਤ ਬਹੁਤ ਧੰਨਵਾਦ ਆਪਣੀ ਐਕਸਪੀਰੀਅੰਸ ਸਾਡੇ ਨਾਲ ਸਾਂਝਾ ਕਰਨ ਦੇ ਲਈ ਗੁਰਸੀਰਤ, ਤੇ ਮੈਂ ਕਾਂਗਰੈਟਸ ਕਰੂੰਗੀ ਇੱਕ ਵਾਰ ਤੁਹਾਨੂੰ, ਤੇ ਚਾਹੂੰਗੀ ਕਿ ਸਿਲਸਿਲਾ ਬਰਕਰਾਰ ਰਹੇ, ਆਪਾਂ ਇੱਦਾਂ ਹੀ ਇੰਟਰਵਿਊ ਤੁਹਾਡੀਆਂ ਹੋਰ ਵੀ ਕਰਦੇ ਰਹੀਏ, ਤੇ ਤੁਸੀਂ ਆਪਣੇ ਨਾਮ ਰਿਕਾਰਡਸ ਤੇ ਰਿਕਾਰਡਸ ਦਰਜ ਕਰਦੇ ਰਹੋ। ਬਿਲਕੁਲ, ਥੈਂਕ ਯੂ। ਇਹ ਪੂਰੀ ਵੀਡੀਓ ਜੋ ਤੁਸੀਂ ਵੇਖੀ ਇਹ ਸ਼ੂਟ ਕੀਤੀ ਕਮਲ ਨੇ, ਤੇ ਮੈਂ ਉਮੀਦ ਕਰਦੀ ਹਾਂ ਇਸ ਵੀਡੀਓ ਨੂੰ ਅੰਤ ਤੱਕ ਜੇ ਤੁਸੀਂ ਵੇਖਿਆ ਤਾਂ ਤੁਹਾਡੇ ਅੰਦਰ ਵੀ ਇੱਕ ਆਸ ਉਮੀਦ ਜ਼ਰੂਰ ਜਾਗੀ ਹੋਏਗੀ, ਅਜਿਹਾ ਕੁਝ ਰਿਕਾਰਡ ਜ਼ਰੂਰ ਕਾਇਮ ਕਰਨ।
ਰਹਿੰਦੀ ਹੁਣ ਮੈਨੂੰ ਸ਼ਿਖਾ ਸੰਧੀ ਨੂੰ ਦੇ ਦਿਓ ਇਜਾਜ਼ਤ ਧੰਨਵਾਦ